ਇਹਨਾਂ ਦਾ ਪਿੱਛ ਸਿਆਪਾ ਕਰਦੇ ਐ ਨਹੀਂ ਤੁਸੀਂ ਸਾਨੂੰ ਤੰਗ ਨਾ ਕਰੋ ਪਹਿਲਾਂ ਤਾਂ ਮੋਟਾ ਸੰਤਰਾ ਪੀ ਕੇ ਐਨਓਸੀ ਚੱਕ ਦਿੰਦਾ ਜਦੋਂ ਲੈ ਜਾਂਦੀ ਫਿਰ ਲਾ ਦਿੰਦਾ ਇਸ ਵਾਸਤੇ ਵਾਰੀ ਵਾਰੀ ਜਿਹੜੀਆਂ ਤੂੰ ਗੱਲਾਂ ਕਰਦਾ ਲੋਕ ਫੁੱਲ ਸਿੱਟ ਸਿੱਟ ਕੇ ਮੇਰੀ ਕਾਰ ਭਰ ਦਿੰਦੇ ਆ ਮੈਂ ਪੰਪ ਤੇ ਜਾ ਕੇ ਕਰਦਾ ਉਹ ਸਾਨੂੰ ਫੁੱਲ ਸਿੱਟਣੇ ਵੀ ਆਉਂਦੇ ਆ ਫੁੱਲ ਚੁਗਣੇ ਵੀ ਆਉਂਦੇ ਆ ਕਲੈਕਟ ਰੇਟ 2 ਸਾਲਾਂ ਦੇ ਵਿੱਚ ਚੌਥੀ ਵਾਰੀ ਵਧਾ ਦਿੱਤੇ ਅਸੀਂ ਸਾਰੇ ਸ਼ਹਿਰ ਵਾਲੇ ਮੌਜੂਦ ਬੰਦਿਆਂ ਨੂੰ ਇਕੱਠੇ ਲੈ ਕੇ ਡੀਸੀ ਸਾਹਿਬ ਦੇ ਅੱਗੇ ਹੱਥ ਜੋੜੇ ਵੀ ਸਾਨੂੰ ਐਮਐਲਏ ਸਾਹਿਬ ਨੇ ਭੇਜਿਆ ਐਮਐਲਏ ਸਾਹਿਬ ਨੇ ਟਾਈਮ ਦਵਾਇਆ ਤੇ ਤੁਸੀਂ ਇਹ ਜਿਹੜੇ ਰੇਟ ਹੈ ਪਹਿਲਾਂ ਹੀ 2.5 ਲੱਖ ਵਾਲੀ ਜਗ੍ਹਾ 7 ਲੱਖ ਰੁਪਈਆ ਕਰਤੀ ਇੱਥੇ ਮੁਕਤਸਰ ਕੀ ਆ ਗਿਆ ਇਹੋ ਜਿਹਾ ਅਸੀਂ ਬੇਨਤੀ ਕੀਤੀ ਕਹਿੰਦਾ ਤੁਸੀਂ ਕਿਹੜੀ ਗੱਲ ਕਰਦੇ ਹੋ ਮੈਂ 80 ਜਗ੍ਹਾ ਤੇ ਹੋਰ ਵਧਾਉਣੇ ਆ ਤੁਸੀਂ ਜਾਣਦੇ ਕੌਣ ਹੈ ਅਸੀਂ ਕਿਹਾ ਜੀ ਅਸੀਂ ਤਾਂ ਸੁਣਿਆ ਡੀਸੀ ਹੈ ਕੋਈ ਹੋਰ ਬਣਾਇਆ ਤੂੰ ਦੱਸ ਦੇ ਉਹ ਕਹਿੰਦਾ ਮੈਂ ਵਧਾਊਂਗਾ 80 ਜਗ੍ਹਾ ਤੇ ਹੋਰ ਤੁਸੀਂ ਜਾਓ ਆਪਦਾ ਕੰਮ ਕਰੋ ਸਾਡੀ ਬੇਇੱਜ਼ਤੀ ਕੀਤੀ ਕਹਿੰਦਾ 2-3 ਜਗ੍ਹਾ ਤੇ ਜੇ ਕੋਈ ਜ਼ਿਆਦਾ ਤਾਂ ਤੁਸੀਂ ਮੈਨੂੰ ਦੱਸ ਦਿਓ ਉਹ 200 ਜਗ੍ਹਾ ਤੇ ਤੂੰ ਵਧਾ ਤੇ ਚੌਥੀ ਵਾਰੀ ਵਧਾ ਤੇ ਐਮਐਲਏ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਇਹ ਬੇਇੱਜ਼ਤੀ ਸਾਡੀ ਨਹੀਂ ਹੋਈ ਉਦੋਂ ਐਮਐਲਏ ਦੀ ਹੋਈ ਹੈ ਸਾਨੂੰ ਰੋਸ ਹੈ ਭਾਵੇਂ ਜਿਹੋ ਜਿਹਾ ਮਰਜ਼ੀ ਹੈ ਐਮਐਲਏ ਤਾਂ ਮੁਕਤਸਰ ਦਾ ਜੇ ਮੁਕਤਸਰ ਦੇ ਐਮਐਲਏ ਦੇ ਕਹਿਣ ਤੇ ਸਾਡੀ ਐਡੀ ਬੇਇੱਜ਼ਤੀ ਹੋਵੇ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ ਰੇਟ ਨਹੀਂ ਲੱਗਣ ਦੇਣੇ ਜਿੰਨਾ ਚਿਰ ਐਨਓਸੀ ਫ੍ਰੀ ਨਹੀਂ ਹੁੰਦੀ 2021 ਵਾਲੇ 2022 ਵਾਲੇ 2022 ਵਾਲੇ ਟੈਕਸਾਂ ਦੇ ਨਹੀਂ ਲਿਆਉਂਦੇ ਅਸੀਂ ਉਹਨਾਂ ਚਿਰ ਉੱਥੇ ਭੁੱਖੇ ਬੈਠਾਂਗੇ ਮਰਾਂਗੇ ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਘੜੇ ਭੰਨਾਂਗੇ ਇਦੋਂ ਬਾਅਦ ਦੁਸਹਿਰਾ ਅਸੀਂ ਇਹਨਾਂ ਦਾ ਫੂਕਾਂਗੇ ਉੱਥੇ ਜੋ ਕਰ ਸਕਦੇ ਅਸੀਂ ਕਰਾਂਗੇ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੂੰ ਸਾਡੇ ਪੰਜਾਬ ਦੀ ਸ਼ਾਨ ਹੈ ਮਾਨ ਸਾਹਿਬ ਪਰ ਐ ਨਾ ਕਰ ਅਸੀਂ ਵੀ ਤੇਰੇ ਦੇਸ਼ ਦੇ ਤੇਰੇ ਇਲਾਕੇ ਦੇ ਤੇਰੇ ਪੰਜਾਬ ਦੇ ਬੰਦੇ ਆ ਇਗਨੋਰ ਨਾ ਕਰ ਸਾਡੇ ਕੋਲੇ ਆ ਕੇ ਤੂੰ ਮਿੰਤਾਂ ਕੱਢਦਾ ਸੀ ਬਹੁਤ ਤਰਲੇ ਪਾਉਂਦਾ ਸੀ ਵੀ ਇੱਕ ਵਾਰੀ ਮੈਨੂੰ ਬਣਾ ਦਿਓ ਮੈਂ ਰੰਗਲਾ ਪੰਜਾਬ ਬਣਾ ਦੂੰਗਾ ਸਾਡੇ ਵੀ ਬੱਚੇ ਰੋਂਦੇ ਆ ਮੁਕਤਸਰ ਛੋਟਾ ਸ਼ਹਿਰ ਆ ਲੁਧਿਆਣੇ ਦਾ ਮੋਟੇ ਪੈਸੇ ਲੈ ਗਏ ਤੁਸੀਂ ਇਹ ਰਿਸ਼ਵਤਖੋਰੀ ਬੰਦ ਕਰਾ ਦੇ ਤੂੰ ਵਾਅਦੇ ਕੀਤੇ ਸੀ ਜਵਾਨ ਜਿਹੜੇ ਬੰਦੇ ਦੀ ਨਹੀਂ ਉਹਦੇ ਬੱਲੇ ਕੁਛ ਨਹੀਂ ਜਹਾਨ 'ਚ ਕਦੋਂ ਆਉਣਾ ਕਦੋਂ ਚਲੇ ਜਾਣਾ ਇਹ ਜਵਾਨ ਦੇ ਪੱਕੇ ਰਹੋ ਜੇ ਤੈਨੂੰ ਕੇਸਰੀਵਾਲ ਤੰਗ ਕਰਦਾ ਸਾਡਾ ਤਾਂ ਨਹੀਂ ਕਸੂਰ ਜੇ ਕਿਤੇ ਸਾਡੀ ਲੋੜ ਆ ਦੱਸ ਦੇ ਦਿੱਲੀ ਤਾਂ ਹੀ ਖੋਰੂ ਪਾ ਦਿਆਂਗੇ ਤੇ ਐ ਨਾ ਕਰ ਅਸੀਂ ਤੇਰੇ ਨਾਲ ਆ ਤੂੰ ਸਾਡੇ ਨਾਲ ਰਹਿ ਰੇਟ ਜਾਇਜ਼ ਜਿਹੜੇ ਵਧੇ ਸੀ ਪਿਛਲੀ ਵਾਰੀ ਅਸੀਂ ਮਸਾਂ ਬਰਦਾਸ਼ਤ ਕੀਤੇ ਸੀ ਪ੍ਰਾਪਰਟੀ ਹੈ ਨਹੀਂ ਲੋਕਾਂ ਨੇ ਧੀਆਂ ਪੁੱਤ ਵਿਆਹਣੇ ਆ ਕੋਈ ਰੋਜ਼ਗਾਰ ਹੈ ਨਹੀਂ ਰੋਜ਼ਗਾਰ ਬੰਦ ਹੋ ਗਿਆ ਚੌਲਾਂ 'ਚੋਂ ਘਾਟਾ ਮੰਡੀ 'ਚੋਂ ਘਾਟਾ ਹਰ ਚੀਜ਼ 'ਚੋਂ ਘਾਟਾ ਟੈਕਸ ਤੇ ਟੈਕਸ ਨਾ ਲਾ ਅਸੀਂ ਇਹੀ ਬੇਨਤੀ ਕਰਦੇ ਹਾਂ ਜੇ ਨਾ ਹਟੇਗਾ ਤਾਂ ਬਾਈ ਸਾਨੂੰ ਫੁੱਲ ਸਿੱਟਣੇ ਵੀ ਆਉਂਦੇ ਆ ਤੇ ਫਿਰ ਫੁੱਲ ਚੁਗਣੇ ਵੀ ਆਉਂਦੇ ਆ ਅਸੀਂ ਨਹੀਂ ਹਟਣਾ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਕਲੈਕਟਰੇਟ 2022 ਤੋਂ ਲੈ ਕੇ ਹੁਣ ਤੱਕ 4 ਵਾਰੀ ਵੱਧ ਗਿਆ ਜਿਹੜਾ ਵੀ ਅਫਸਰ ਆਉਂਦਾ ਉਹ ਇੱਥੇ ਦਫ਼ਤਰਾਂ 'ਚ ਬੈਠੇ ਆਪਦੀ ਪੈਨਸਲ ਘਕਾ ਕੇ ਤੇ ਰੇਟ ਵਧਾ ਦਿੰਦਾ ਪਬਲਿਕ ਦੀ ਸੁਣੀ ਨਹੀਂ ਜਾਂਦੀ ਨਾ ਜਿਹੜਾ ਪ੍ਰਾਪਰਟੀ ਦਾ ਕੰਮ ਕਰਦੇ ਆ ਉਹਨਾਂ ਦੀ ਸਾਰਾ ਵੱਧ ਮਹਿਲਾ ਦਾ ਮੁਕਤਸਰ 'ਚ ਰੈਵਨਿਊ ਜਿਹੜਾ ਹੈਗਾ ਪ੍ਰਾਪਰਟੀ ਵਾਲਿਆਂ ਤੋਂ ਜਾਂਦਾ ਇੰਨੇ ਸਟਾਮ ਲੱਗਦੇ ਆ ਇੰਨੇ ਅਸੀਂ ਟੈਕਸ ਦਿੰਦੇ ਹਾਂ ਕਾਊਸ ਐਸ ਦਿੰਦੇ ਹਾਂ ਸਾਰਾ ਕੁਝ ਦਿੰਦੇ ਹਾਂ ਕੋਈ ਸਹੂਲਤ ਨਹੀਂ ਗਿਆ ਆ ਨਵੇਂ ਡੀਸੀ ਸਾਹਿਬ ਆਏ ਆ ਦੇਸ਼ ਤ੍ਰਿਪਾਠੀ ਜੀ ਇਹਨਾਂ ਕੋਲ ਅਸੀਂ ਬੇਨਤੀ ਕਰਨ ਗਏ ਸਰ ਪਿਛਲੀ ਵਾਰ ਰੇਟ ਵਧੇ ਸੀ ਵੀ ਸਾਨੂੰ ਵਿੱਚ ਭਾ ਲਿਓ ਅਸੀਂ ਸ਼ਹਿਰ ਦੇ ਮਤਲਬ ਜਿਹੜੇ ਪ੍ਰਾਪਰਟੀ ਵਾਲੇ ਹੈਗੇ ਆ ਉਹਨਾਂ ਮੈਂ ਤਾਂ ਨਹੀਂ ਭਾ ਸਕਦਾ ਇਹ ਕੋਈ ਰੂਲ ਹੀ ਨਹੀਂ ਗਾ ਵਿੱਚ ਭਾਉਣ ਦਾ ਮੈਂ ਆਪਦੀ ਮਰਜ਼ੀ ਨਾਲ ਵਧਾਊਂ ਆਪਦੀ ਮਰਜ਼ੀ ਨਾਲ 300% ਵਧਾ ਦੇ ਆ ਰੇਟ ਔਰ ਸਾਡੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਗਈ ਆ ਕਈ ਜਗ੍ਹਾ ਕਈ ਜ਼ਿਲ੍ਹਿਆਂ 'ਚ ਪੈਸੇ ਵੀ ਲੈ ਗਏ ਆ ਵੀ ਰੇਟ ਉੱਥੇ ਸੈੱਟ ਰਹਿਣ ਜਾਂ ਘਟਾ ਦੇਣ ਇਹ ਬੜੀ ਮਾੜੀ ਗੱਲ ਹੈ ਪਬਲਿਕ ਦੀ ਪਹਿਲਾਂ ਆਵਾਜ਼ ਸੁਣਨੀ ਚਾਹੀਦੀ ਨਾ ਕਿ ਦਫ਼ਤਰਾਂ 'ਚ ਹੀ ਬੈਠੇ ਤੇ ਰੇਟ ਵਧਾ ਦੇਣ ਇਹ ਰਜਿਸਟਰੀਆਂ ਦੇ ਬੈਠੇ ਹੀ ਕੋਈ ਇੱਥੇ 2-3 ਮੁਲਾਜ਼ਮ ਪੱਕੇ ਲੱਗੇ ਹੋਏ ਆ ਜਿਹੜੇ 15-15-20 ਸਾਲ ਤੋਂ ਬੈਠੇ ਆ ਫਰਦ ਕੇਂਦਰ 'ਚ ਮੁੰਡਾ ਦਵਿੰਦਰ ਬੈਠਾ ਹੋਰ ਜਿਹੜੇ ਬੈਠੇ ਆ ਇਹ ਜਿਹੜਾ ਨਵਾਂ ਡੀਸੀ ਆਉਂਦਾ ਉਹਨਾਂ ਨੂੰ ਮਿਸਗਾਈਡ ਕਰਦੇ ਆ ਇਹ ਵੀ ਆਏ ਜੀ ਇੰਨੇ ਰੇਟ ਵਧਾ ਦਿਓ ਪੁੱਛਿਆ ਹੀ ਨਹੀਂ ਜਾਂਦਾ 1.5 ਲੱਖ ਵਾਲਾ ਰੇਟ ਸਿੱਧਾ ਚੱਕ ਕੇ 4.5 ਲੱਖ ਰੁਪਈਆ 4.5 ਵਾਲਾ 8,70,000 ਰੁਪਈਆ ਇਹ ਦੱਸੋ ਕਿਦੋਂ ਦਾ ਨਿਆਂ ਲੋਕਾਂ ਵਾਸਤੇ ਸਰਕਾਰ ਬਣੀ ਸੀ ਲੋਕਾਂ ਦੀ ਸੁਣਵਾਈ ਤਾਂ ਕਰ ਲੈਣ ਮਾਨ ਸਾਹਿਬ ਜਿਵੇਂ ਝੂਠ ਮਾਰ ਕੇ ਬਣ ਗਏ ਆ ਉਵੇਂ ਗਾ ਅਫਸਰ ਝੂਠੇ ਲਾਈ ਜਾਂਦੇ ਆ ਸਾਡੀ ਬੇਨਤੀ ਆ ਕਿ ਇਹਦੀ ਸੁਣਵਾਈ ਕੀਤੀ ਜਾਵੇ ਨਹੀਂ ਤਾਂ ਸੰਘਰਸ਼ ਬਹੁਤ